अभी जनाब की हाल है? ठीक ठाक जनाब, तुम दसो। खालसा जी, असि मुगली साहब बारे पुछना चाहते हैं, कृपा करके सानू विस्तार नाल दस्सो। हाँ जी पुछिए जी। हाँ जी हाँ जी, जिस तरह के किसी व्यक्ति को सब कोई केस में कट लगे तो उन्हें की करना चाहिए? देखो जी साहब, मुगली साहब का यही है कि जे किसी को खेत के बाहर काम करते हैं इस किस्म का सप्प कटता है, जिस तरह कि पदम कोकरा कह लो, होंगे कि उस टाइम वे बन लाया जाए, कोई हल्का कपड़ा पाड़ लो शरीर का, कोई लीर ला के एक तो इतने बन लगना जी, जिससे घड़ी बनी है एक डोले से, दो प्रकार का बन लग गया, बंदा खेत के काम कर रहा होर कोई साधन नहीं शांत रहे तो फिर जो खेत की मिट्टी लैके बंदा जो 200-250 ग्राम खाता है थोड़ी थोड़ी करके तो आराम से घर आके अपना ट्रीटमेंट करवा सकता, भावें इस किस्म का भी सफर आया। ठीक है, वो मुढ़ली सेहत होर भी है जी, घर आ गया बंदा 5-7-10 प्याज कुट के जो उन्हों का रस पीता है, प्याज का रस पीन के नाल भी काफ़ी चिर जहरे का काम। ठीक है, जे इस तरह का जे इस तरह का सप्प भी कट ले, प्याज का रस बहुत बेनीफिट है, प्याज का रस पीने के नाल बंदे नूं आराम दे नाल ट्रीटमेंट लिजा सकते हैं। तो सानू ये दसो भी जहरीला सप्प सप्प के कट्टा दे की लक्षण है? जी किसी नूं इस किस्म का सप्प कटदा है तो लक्ष्मी जी नूं उल्टी आउणी, चक्कर आऊगा बंदे नूं, घबराहट होएगी और एक घंटे के अंदर अंदर बंदा खतरनाक होगा। जिस तरह सप्प कटदा है मेन लक्षण है भी घबराहट होगी, उल्टी आऊगी, चक्कर आऊगा, एक घंटे के अंदर अंदर उस तो पहला भी कर रहे हैं बंदे तो अखा तो 0% बिल्कुल भी नहीं। देखो जी इन्हें 365 किस्म आने जिसे जो बिना जहर तो सप्पा है, जिस तरह पीले रंग का होंगे घोल पछाड़ भी बोल देंगे, वो कोई खतरा नहीं, बंदे को घबराहट होंगी है भी सप्प लड़ गया मेरे, जानकारी नहीं होंगी भी ये जहर है कि नहीं है, पीला सप्प कटने जानकारी होनी चाहिए, मिट्टी वाला सप्प लड़ा तो कोई खतरा नहीं, पेट्रोल के जख्म धो के बंदा शांत रहे घबराए ना, पर पता होना चाहिए कि बाकी सानू सपने कटे यहाँ जरूर पता होना। दूसरी गल सपरा एक बार जहर कटने के बाद कि देर बाद देखो जी अभी जिम्मे अब सप्प फटिया अभी जहर कटे मरण वाले बनते हैं कि हफ्ते बाद तैयार हो जाता है, पर जिस तरह की कहें भी आपको अपना दिमाग आपको अपनी नॉलेज है, असं 5 दिनों बाद फिर न्यूट्रल करते हैं, फिर जहर कटा जाता जी, मतलब कि एडवांस कटी है। देखो जी करने का कोई नहीं होंगे, प्रजाति ऐसी है जो शरीर है ये सारे ही कर नहीं, मान लो इन्हें वाइब्रेशन के हल्की तो हल्की कंपन महसूस कर लेनी है, वाइब्रेशन के नाल एक जहा ताल्लुक है कि हल्की तो हल्की जी आहट है इन्हें महसूस कर लेनी भी कितने की खड़का हो रहा, इंसान आ रहा, जानवर आ रहा, हर एक चीज बारे नॉलेज है। बिल्कुल आप इंसान हाँ ये डंगर ने ये पंछी ने हर चीज बारे नॉलेज है, जिस तरह अपना दिमाग रखने आप इस तरह अपना दिमाग रखते हैं। देखो जी ये जी नस्ल है अपनी इंडिया का सब तो खतरनाक सप्प कह सकते हैं। ठीक है, इस तो उपर कुछ नहीं, बारह कंट्रियों के जिस तरह के रेट स्नेक वैपरा इस तो उपर जा रहे हो, जी अपनी इधर लिया ने जी पदम जलेबी संघ चूड़िया इस प्रकार की जी नस्ल ने जान ले वाले खतरनाक जिड़े कि आपको देखने को भी बहुत घट मिलती है, देखो अपने यही होगा कि पिंड से आपको हर रोज पता लगे कि किसी के घर सप्प आ गया, ये भी सुनने वास्ते कदे कभी मिलता है। तो सानू भी दसो कि सप्प बीन की आवाज से आना? देखो जी जिहड़े जी बीन की आवाज का कनैक्ट है जो सपेरा ट्यून बजा रहे हैं ट्यून वाले का कोई कनैक्ट नहीं, बीन कनैक्ट की है कि वो सीनियर होंगे उन्होंने इस बारे कुदरत वालों जानकारी होंगी है, वो जदों बीन के एक आवाज़ कटते हैं नार और मादा जी, जी अगर मादा है तो अपना साथी समझ के भी नार बुला रहे हैं, वो आवाज़ कटने वे मादा रही है, जे फिर मादा हो वो बीन की आवाज़ सुन देना मतलब कि वो आवाज़ कटनी पड़ी है नार और मादा की सप्प की आवाज़ तो नार आ जाए और टोन वाल कोई यहाँ कनैक्ट नहीं है। देखो जी अभी हरेक बंद गल कहें भी जो घर अपने यह सप्प आ जाता है किसी भी किस्म का सप्प आ जाता है
ਵੀ ਮੰਨ ਲਓ ਵੀ 5-10 ਫੁੱਟ ਉਸ ਤੋਂ ਦੂਰੀ ਬਣਾ ਕੇ ਰੱਖੀ, ਕਈ ਵਾਰੀ ਦੇਖਣ ਨੂੰ ਮਿਲਦਾ ਸਭ ਨੂੰ ਮਿਲਦਾ ਰੇਤਾ ਪਾ ਲਿਆ ਸੜ ਕੇ ਬੋਤਲ 'ਚ ਪਾ ਲਿਆ, ਜੇ ਅਸੀਂ ਅਸੀਂ ਬਾਲਟੀ 'ਚ ਪਾ ਲਿਆ, ਆਮ ਪਿੰਡਾਂ ਦੇ ਲੋਕ ਇਸ ਤਰ੍ਹਾਂ ਕਰਦੇ ਨਹੀਂ, ਰੇਤਾ ਪਾ ਗਿਆ ਉਹਨੂੰ ਵੀ ਕਿਸੇ ਭਾਂਡੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ, ਜਿਹੜੀ ਕਿ ਬਹੁਤ ਵੱਡੀ ਮੂਰਖਤਾ ਹੈ, ਕਿਉਂਕਿ ਨਾ ਮੁਰਲੀ ਸਾਹਿਬ ਦਾ ਪਤਾ, ਨਾ ਆਪਣੇ ਨੂੰ ਕੋਈ ਟ੍ਰੀਟਮੈਂਟ ਹੈ, ਕਿਉਂਕਿ ਇਹਨੇ ਤਾਂ ਆਪਣਾ ਕੰਮ ਕਰਨਾ ਹੈ। ਇਹ ਕੁਦਰਤ ਦਾ ਇੱਕ ਕ੍ਰਿਸ਼ਮ ਹੈ, ਇਹ ਕੁਦਰਤ ਜੋ ਇਹਦਾ ਇਹ ਸੰਕਾਰੇ ਮਾਰਦਾ ਜਾਂ ਇਸ ਤਰ੍ਹਾਂ ਕਰਦਾ ਆਪਣੇ ਕਦੀ ਸਾਂਭ ਕਰਦਾ ਵਾਰੀ ਵਾਰੀ, ਇਹਦਾ ਸੁਭਾਅ ਹੈ, ਇਹਦੇ ਤੋਂ ਆਪਾਂ ਨੂੰ ਕੋਈ ਖਤਰਾ ਨਹੀਂ। ਜੇ ਇਸ ਤਰ੍ਹਾਂ ਫਣ ਕਰਦਾ ਲੋਕ ਕਹਿੰਦੇ ਵੀ ਇਹ ਡੰਗ ਮਾਰੇ, ਇਸ ਤਰ੍ਹਾਂ ਜਦੋਂ ਸਾੜ ਇਸ ਤਰ੍ਹਾਂ ਕਰਦਾ ਅੱਗੇ ਨੂੰ, ਇਹਦਾ ਇਹ ਮਤਲਬ ਨਹੀਂ ਤੁਹਾਨੂੰ ਡੰਗ ਮਾਰ ਰਿਹਾ, ਉਹਦਾ ਸੁਭਾਅ ਦੇਖੋ, ਇਹਦੇ ਕੋਲ ਸਿਰਫ ਫਣ ਹੈ, ਨਾ ਹੱਥ ਨੇ ਨਾ ਪੈਰ, ਇਹਨੇ ਸਿਰਫ ਇਹਦੇ ਨਾਲ ਜੋ ਵੀ ਇਹਨੇ ਹਰਕਤ ਕਰਨੀ ਹੈ, ਚੰਗੀ ਕਰਨੀ ਹੈ ਮਾੜੀ ਕਰਨੀ ਹੈ, ਫਣ ਨਾਲ ਹੀ ਕਰਨੀ ਹੈ। ਅਤੇ ਦੂਸਰੀ ਗੱਲ ਇਹ ਆ, ਸੱਪਾਂ ਨੂੰ ਫੜ ਤੋਂ ਬਾਅਦ ਉਹਦਾ ਜ਼ਹਿਰ ਕਿਵੇਂ ਕੱਢਿਆ ਜਾਂਦਾ? ਦੇਖੋ ਜੀ, ਜ਼ਹਿਰ ਆਪੋ ਆਪਣਾ ਸਾਬ ਹੁੰਦਾ, ਜਿਸ ਤਰ੍ਹਾਂ ਅਸੀਂ ਜ਼ਹਿਰ ਕੱਢਦੇ ਹਾਂ, ਉਹ ਪੁਆਇੰਟ ਨੂੰ ਸਾਂਭ ਕੇ ਰੱਖਿਆ ਜਾਂਦਾ, ਕਿਉਂਕਿ ਜਿੰਨੇ ਮਾਰਕੀਟ ਦੇ ਵਿੱਚ ਐਂਟੀਸੈਪਟਿਕ ਟੀਕੇ ਬਣਦੇ ਨੇ ਜਾਂ ਜਾਣ ਬਚਾਉਣ ਵਾਸਤੇ ਦਵਾਈਆਂ ਬਣਦੀਆਂ ਨੇ, ਸੋਧ ਕਰਕੇ ਉਹ ਇਹਨਾਂ ਦੇ ਜ਼ਹਿਰ ਤੋਂ ਹੀ ਬਣਦੀਆਂ। ਠੀਕ ਹੈ ਜੀ, ਅਤੇ ਇਸ ਗੱਲ ਤੁਹਾਨੂੰ ਹੋਰ ਦੱਸਿਓ ਕਿ ਸੱਪਾਂ ਨੂੰ ਫੜਨ ਤੋਂ ਬਾਅਦ ਉਹਨਾਂ ਦੰਦ ਕੱਢੇ ਜਾਂਦੇ ਨੇ? ਦੇਖੋ ਜੀ, ਇਹਦੇ ਵਿੱਚ ਤਕਰੀਬਨ 35-40 ਦੰਦ ਹੁੰਦੇ ਨੇ ਹਰੇਕ ਸੱਪ ਦੇ ਵਿੱਚ, ਠੀਕ ਹੈ, ਜਿਹੜੀਆਂ ਇਹ ਪ੍ਰਜਾਤੀਆਂ ਨੇ, ਜਿਸ ਤਰ੍ਹਾਂ ਕਿ ਅਜਗਰ ਨੂੰ ਛੱਡ ਕੇ ਉਹਨਾਂ ਦੇ ਵਿੱਚ ਤਾਂ ਬਹੁਤ ਮਾਤਰਾ ਦੇ ਵਿੱਚ ਦੰਦ ਹੁੰਦੇ ਨੇ, ਇਹਨਾਂ ਦੇ ਵਿੱਚ 35-40 ਦੰਦ ਹੁੰਦੇ ਨੇ, ਜਿਹਨਾਂ ਦੇ ਵਿੱਚੋਂ ਖਤਰਨਾਕ ਜਾਨ ਲੈ ਅੱਗੇ 2 ਦੰਦ ਹੁੰਦੇ ਨੇ, ਜਿਹਨਾਂ ਦਾ ਕਨੈਕਟ ਸਿੱਧਾ ਜ਼ਹਿਰ ਦੇ ਨਾਲ, ਜਿਸ ਤਰ੍ਹਾਂ ਆਪਾਂ ਕਿਸੇ ਬੰਦੇ ਨੂੰ ਇੰਜੈਕਸ਼ਨ ਦਿੰਦੇ ਹਾਂ, ਇਸ ਤਰ੍ਹਾਂ 2 ਦੰਦ ਉਹਨਾਂ ਦੇ ਵਿੱਚ ਹੋਲ ਹੁੰਦਾ, ਉਹ ਸੁਰਾਕ ਰਾਹੀਂ ਸਮਝ ਲਓ ਕਿ 2 ਇੰਜੈਕਸ਼ਨ ਆਪਾਂ ਨੂੰ ਜ਼ਹਿਰ ਦੇ ਲੱਗਦੇ ਨੇ, ਉਹ ਇਹਨਾਂ ਦੇ ਦੰਦ ਕੱਟੇ ਜਾਂਦੇ ਨੇ ਕਿ ਉਹ 15 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ ਉਹ ਦੁਬਾਰੇ ਫਿਰ ਜਾ ਰਹੇ ਨੇ। ਦੋਸਤੋ ਸਾਨੂੰ ਵੀ ਦੱਸੋ ਕਿ ਸੱਪਾਂ ਦੀ ਖੁਰਾਕ ਵੀ ਹੁੰਦੀ ਹੈ ਅਤੇ ਕੀ ਖਾਂਦੇ ਨੇ? ਦੇਖੋ ਜੀ ਜਨਾਬ, ਜਦੋਂ ਇਹ ਬਾਹਰ ਜੰਗਲ ਦੇ ਵਿੱਚ ਰਹਿੰਦੇ ਆ, ਜਿਸ ਤਰ੍ਹਾਂ ਇਹ ਪਾਲਤੂ ਹੈ, ਇਹਨੂੰ ਤੁਸੀਂ ਪੇਟਾ ਕੀ ਦੀ ਸੀਟ ਪਾ ਸਕਦੇ ਆ, ਜੋ ਬੰਦਾ ਮਾਸਾਹਾਰੀ ਮਾਸ ਵਰਤਦਾ ਤਾਂ ਉਹ ਬੰਦੇ ਮਾਸ ਪਾਉਂਦੇ ਆ, ਮਾਸ ਖਾ ਲੈਂਦੇ ਨੇ, ਬਾਹਰ ਇਹਨਾਂ ਦਾ ਸ਼ਿਕਾਰ ਹੈ, ਇਹਨਾਂ ਨੇ ਹਫ਼ਤੇ 'ਚ 1-2 ਵਾਰੀ ਸ਼ਿਕਾਰ ਕਰਨਾ, ਡੇਲੀ ਖਾਣ ਦੀ ਲੋੜ ਨਹੀਂ, ਹਫ਼ਤੇ 'ਚ ਹਫ਼ਤਾ ਵੀ, ਜਿਵੇਂ ਹੁਣ ਸਰਦੀ ਦਾ ਮੌਸਮ ਚੱਲ ਰਿਹਾ, ਦਸੰਬਰ ਜਨਵਰੀ ਫਰਵਰੀ ਮਾਰਚ ਤੱਕ 1 ਵਾਰੀ ਹਫ਼ਤੇ 'ਚ ਖਾ ਲਿਆ ਵਾਧੂ। ਠੀਕ ਹੈ ਜੀ, ਅਤੇ ਸਾਨੂੰ ਵੀ ਦੱਸੋ ਕਿ ਤੁਸੀਂ ਇਹ ਸਭ ਕਰਨਾ ਕਿੱਥੋਂ ਹੁੰਦੇ ਆ? ਦੇਖੋ ਜੀ ਸਾਹਿਬ, ਇਹ ਬੇਨਤੀ ਹੈ ਵੀ ਇੱਕ ਗੁਣ ਹੁੰਦਾ ਕੁਦਰਤ ਦਾ ਪਾਇਆ ਇਨਸਾਨ, ਇੱਕ ਆਪਾਂ ਕਿਸੇ ਤੋਂ ਸਿੱਖ ਲਿਆ ਗੁਰਵਿੱਦਿਆ, ਸਿੱਖਣ ਦੇ ਵਿੱਚ ਅਤੇ ਕੁਦਰਤ ਦਾ ਗੁਣ ਪਾਉਣ ਦੇ ਵਿੱਚ ਬੜਾ ਫਰਕ ਹੈ। ਅਸੀਂ ਕੁਦਰਤ 'ਤੇ ਵਿਸ਼ਵਾਸ ਰੱਖਦੇ ਹਾਂ ਅਤੇ ਆਪਣਾ ਜੋ ਇਹ ਪਰਮਾਤਮਾ ਦੀ ਉਹ ਦੇਣ ਸਮਝਦੇ ਹਾਂ, ਮਤਲਬ ਕਿ ਕੋਈ ਐਸੀ ਗੱਲ ਨਹੀਂ ਗਈ ਆਪਾਂ ਕਿਸੇ ਤੋਂ ਸਿੱਖਿਆ ਜਾਂ ਕਰੀਆਂ, ਜੋ ਅਸੀਂ ਤੁਹਾਨੂੰ ਜੇ ਹੱਥ ਫੜਨਾ ਸਿਖਾਉਂਦੇ ਹਾਂ, ਇਹਦੇ ਜੇ ਤੁਸੀਂ ਕੋਈ ਨੌਕਰੀ ਲੱਗ ਜਾਓਗੇ ਜਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤਨਖਾਹ ਮਿਲਣ ਲੱਗ ਜੂਗੀ, ਇਹ ਬਹੁਤ ਰਿਸਕ ਵਾਲਾ ਕੰਮ ਹੁੰਦਾ ਹੈ। ਜਿਸ ਤਰ੍ਹਾਂ ਕਿ ਅਸੀਂ ਸਾਡਾ ਹੀ ਮਨ ਕਰਦਾ ਵੀ ਜੇ ਕੋਈ ਬੰਦੇ ਨੂੰ ਕੁਦਰਤ ਦਾ ਗੁਣ ਪਾਇਆ ਵੀ ਉਹ ਇਸ ਤਰ੍ਹਾਂ ਦਾ ਕੰਮ ਕਰ ਸਕਦਾ, ਵੀ ਜੇ ਆਪਾਂ ਕਹੀਏ ਕਿਸੇ ਨੂੰ ਅੱਗੇ ਫਸਾ ਦਈਏ ਵੀ ਉਹਦੇ ਵਿੱਚ ਅਸੀਂ ਇਹ ਗੱਲ ਨੂੰ ਸਹੀ ਸਮਝਦੇ, ਨਾਲ ਵਾਲੇ ਨੂੰ ਇਹੀ ਰਹਿ ਲਈਏ ਵੀ ਨਹੀਂ ਬਈ ਤੂੰ ਇਹ ਕੰਮ ਨਹੀਂ ਕਰ ਸਕਦਾ, ਜਦ ਉਹ ਕੰਮ ਨਹੀਂ ਕਰਨਾ ਵੀ ਉਹਨੂੰ ਰੋਕਣਾ ਹੈ ਇਸ ਗੱਲ ਤੋਂ ਵੀ ਤੂੰ ਇਹ ਕੰਮ ਨਹੀਂ ਕਰਨਾ, ਅਤੇ ਘਰ ਆ ਜੇ ਫਿਰ ਇਹਨੂੰ ਮਾਰ ਕੁਛ ਕਰ, ਉਹਨੂੰ ਫੜਨਾ ਨਹੀਂ। ਠੀਕ ਹੈ ਜੀ, ਅਤੇ ਇੱਕ ਗੱਲ ਤੇ ਹੋਰ ਚੱਲਣਾ ਪਾਇਓ, ਜ਼ਹਿਰੀਲਾ ਸੱਪ ਅਤੇ ਬਿਨਾਂ ਜ਼ਹਿਰ ਵਾਲਾ ਸੱਪ, ਇਹਨਾਂ ਦੋਵਾਂ ਸਾਨੂੰ ਕਿੰਨਾ ਖਤਰਾ? ਦੇਖੋ ਜੀ, ਜਿਹੜਾ ਇਹ ਸੱਪ ਹੈ ਇਸ ਤੋਂ ਵੀ ਆਪਾਂ ਨੂੰ ਕੋਈ ਖਤਰਾ ਨਹੀਂ, ਜ਼ਹਿਰੀਲਾ ਸੱਪ ਹੈ, ਜਿਹੜਾ ਸੱਪ ਬਿਨਾਂ ਜ਼ਹਿਰ ਤੋਂ ਹੈ ਸਾਨੂੰ ਉਸ ਤੋਂ ਵੀ ਖਤਰਾ ਨਹੀਂ, ਜੇ ਉਹ ਤੋਂ ਜੇ ਉਹ ਦੰਦੀ ਵੱਢਦਾ ਵੀ ਇਹ ਤਾਂ ਬਿਲਕੁਲ ਖਤਰਾ ਨਹੀਂ ਜੀ। ਹੁਣ ਖਤਰਾ ਤਾਂ ਇਹੀ ਹੈ ਵੀ ਜਦੋਂ ਹੁਣ ਆਪਾਂ ਕਿਸੇ ਪ੍ਰਕਾਰ ਦੀ ਕੋਈ ਹਰਕਤ ਕਰਾਂਗੇ ਤਾਂ ਜਾਣਲੇਵਾ ਖਤਰਾ ਜੀ, ਬਾਕੀ ਉਹ ਇਹਨਾਂ ਦਾ ਆਪਾਂ ਨੂੰ ਕੋਈ ਖਤਰਾ ਨਹੀਂ। ਇਸ ਤਰ੍ਹਾਂ ਵੀ ਮਸਾਲ ਮੋਟਰ 'ਤੇ ਸੁੱਤਾ ਪਿਆ, ਕਿ ਉਹ ਕਈ 'ਚ ਸੁੱਤਾ ਪਿਆ, ਕਰੀਬ ਪਬਲਿਕ ਕਿਵੇਂ ਕਿੱਥੇ ਕਿੱਥੇ ਸੁੱਤੀ ਪਈ ਹੈ ਕੋਈ ਪਤਾ ਨਹੀਂ, ਰਾਤ ਨੂੰ ਅਨੇਕਾਂ ਹੀ ਸੱਪ ਉਹਨਾਂ ਦੇ ਉੱਪਰ ਦੀ ਲੰਘ ਜਾਂਦੇ ਨੇ, ਪਰ ਤਕਰੀਬਨ ਉਹਨਾਂ ਨੂੰ 1% ਵੀ ਕੋਈ ਖਤਰਾ ਕੋਈ ਨੁਕਸਾਨ ਨਹੀਂ ਜਾਂਦੇ, ਗਲੀ ਦੇ ਵਿੱਚ ਸੁੱਤਾ ਬੈਠਾ ਹੁੰਦਾ, ਕਈ ਵਾਰੀ ਉਹਦਾ ਪਤਾ ਨਹੀਂ ਕਦ ਵੱਢਦੇ ਤੋਂ ਲੰਘਦੇ, ਤੁਸੀਂ ਸੱਪ ਦੇ ਕੋਲੋਂ ਗੁਜ਼ਰਦੇ ਹੋ ਤਾਂ ਤੁਸੀਂ ਉਹਦੇ 'ਤੇ ਪੈਰ ਨਹੀਂ ਧਰਿਆ, ਪੁੱਛੇਗਾ ਜੀ ਤੁਸੀਂ ਜਿਵੇਂ ਤਾਂ ਸਾਰੀ ਲੰਘੀ ਬੰਦੇ ਲੰਘੀ, ਸਾਨੂੰ ਕੋਈ ਖਤਰਾ ਨਹੀਂ, ਫੜਨ ਦੀ ਕੋਸ਼ਿਸ਼ ਕਰਾਂਗੇ ਛੇੜਾਂਗੇ ਉੱਥੇ ਪੈਰ ਧਰਿਆ ਗਿਆ ਫਿਰ 100% ਖਤਰਾ। ਦੇਖੋ ਜੀ, ਸੰਦੇਸ਼ ਇਹੀ ਹੈ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੋ ਕਿਸੇ ਦੇ ਵਿੱਚ ਗੁਣ ਹੁੰਦਾ, ਚਾਹੇ ਕੁਦਰਤ ਨੇ ਪਾਇਆ ਜਾਂ ਕਿਸੇ ਨੇ ਕਿਸੇ ਤੋਂ ਸਿੱਖਿਆ, ਵੀ ਉਹਦਾ ਸਹੀ ਇਸਤੇਮਾਲ ਕੀਤਾ ਗਿਆ, ਇੱਕ ਬਹੁਤ ਵੱਡਾ ਸੰਦੇਸ਼ ਹੈ, ਕਿਉਂਕਿ ਇਹਦੇ ਵਿੱਚ ਇੱਕ ਰਾਜ ਦੀ ਗੱਲ ਹੈ, ਉਹ ਰਾਜ ਦੀ ਗੱਲ ਇਹੀ ਹੈ ਵੀ ਜਦੋਂ ਇਨਸਾਨ ਆਪਣੇ ਗੁਣ ਦਾ ਗਲਤ ਇਸਤੇਮਾਲ ਕਰਦਾ ਜਾਂ ਜਿਹਨੂੰ ਜਾਣਕਾਰੀ ਨਹੀਂ ਕੋਈ, ਜਾਂ ਕਿਸੇ ਬੰਦੇ ਨੂੰ ਤੁਹਾਨੂੰ ਕੋਈ ਜਾਣਕਾਰੀ ਨਹੀਂ, ਤੁਸੀਂ ਡਰਾਈਵਿੰਗ ਕਰੋਗੇ, ਤੁਸੀਂ ਕਿਸੇ ਦਾ ਨੁਕਸਾਨ ਕਰੋਗੇ, ਤੁਹਾਡਾ ਵੀ ਜਿਹੜਾ ਗੱਡੀ ਕਰੋਗੇ, ਤੁਹਾਨੂੰ ਉਹਦੇ ਬਾਰੇ ਨੌਲੇਜ ਹੈ, ਤੁਸੀਂ ਉਹਦੇ ਯੋਗ ਹੋ, ਤਾਂ ਬੰਦਾ ਜਿਸ ਬੰਦੇ ਕੋਲ ਜਿਸ ਚੀਜ਼ ਦਾ ਗੁਣ ਆ ਉਹਦਾ ਸਹੀ ਇਸਤੇਮਾਲ ਹੈ। ਠੀਕ ਹੈ ਜੀ,